हाँ जी दोस्तों, सारे वीरां नूं प्यार भरी सत श्री अकाल। मैं सोडा अपना सुखी शेरगिल पिंड हरिगढ़ जिला बराला। सो दोस्तों, मैं सोनू दिखाउणा लैके आया अज गंगानगर दे विच जिहड़ी घोड़ियां दी मंडी लगी है उत्थे, ते रोड दे उपरों ही इहदा आ व्यू है। सामने फ्लैक्स लगी हुई है वड्डी, ते इधरले पासे गदारा स्टड फार्म वाले बैल कम कर रहे ने। आ रोड जाता अगे, ये रोड किधर नूं जाता बई पता कुछ? गंगानगर सिटी नूं जाता है। तो आ साइड ते बई हो रहे ने लाए, इधर साइड ते आ गई घोड़े वाली मंडी। तो इत्थे हुंदी आ रजिस्ट्रेशन। राम राम बई। तो इत्थे हुंदी आ जानवरों की रजिस्ट्रेशन। तो इधरले पासे जिहड़ियां आ गईयां इहदे च रस्सियां वालियां दुकानां, आ जिन्नियां सारियां तुसीं देख रहे हो मेरा हत्थ विच तुहानूं दिस रहा, इधरले पासे सारियां रस्सियां वाली दुकानां आ गईयां। ते इधरले पासे अलग अलग साडे वीरां ने स्टड फार्म वाले ने आपदे आपदे जानवर लाए हुए, जिवें कह दिए वी शक्ति प्रदर्शन करने लई जानवर खड़े आ गए। आ जाओ मैं तुहानूं दिखाउणा, ते जिन्ना कु हो सकदा साडी कोशिश होऊगी वी वध तों वध। ते आ इधर चाचा आ गया जिहदी आपां वीडियो बनाई थी। पुष्कर चाचा की हाल है? बढ़िया जी, आप सुनाओ? बढ़िया, तेरी वीडियो बनाई थी वहां पे? बढ़िया सब, चढ़ती गला। एक छोटी सी मलठी दो दे, छोटी सी दे दे। लवी चाचे दी आपां ओह वीडियो बनाई थी जिहदे विच इहदी शर्त लग गई थी, ते छोटी सी दे दे चाचा को। जे तो मैंने खा ली पहले, ठीक है। लवी चाचे तो आपां इह लै ली, ते हुण अगे तुहानूं दिखाउणे आंगे। ते इधर पासे बाई होरां ने घोड़ियां दे हार शिंगार वास्ते लाईयां वीआं ने दुकानां रस्सियां वगैरा दीआं। ਅਤੇ ਆਈ ਇੱਧਰਲੇ ਪਾਸੇ ਇੱਕ ਹੋਰ ਖੜਾ ਬਾਈ ਜਿਹੜਾ ਮਸਾਲਾ ਵਗੈਰਾ ਤਿਆਰ ਕਰਦਾ ਹੈ, ਮੁਕਤਸਰ ਸਾਹਿਬ ਤੋਂ ਆਇਆ ਬਾਈ ਇਹ। ਹੋਰ ਬਾਈ ਚੜ੍ਹਦੀ ਗਲਾ ਜੀ? ਬਾਈ ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਚੜ੍ਹਦੀ ਗਲਾ? ਹੋਰ ਬਾਈ ਕਿਹੜੀ ਥਾਂ ਤੋਂ ਆਏ ਨੇ ਬਾਈ ਹੁਰੀ? ਸਾਡਾ ਹੈਗਾ ਜੀ ਮੰਡੀ ਡੱਬ ਵਾਲੀ। ਮੰਡੀ ਡੱਬ ਵਾਲੀ ਤੋਂ ਅੱਜ ਹੀ ਆਏ ਹੋ? ਹਾਂਜੀ ਹਾਂਜੀ। ਕੀ ਜਾਨਵਰ ਲਿੱਤਾ ਕੋਈ? ਜਾਨਵਰ ਹਜੇ ਦੇਖੀ ਜਾਂਦੇ ਹਾਂ ਜੀ, ਕੋਈ। ਠੀਕ ਹੈ, ਨਹੀਂ ਨਹੀਂ ਜ਼ਰੂਰ ਜ਼ਰੂਰ ਬਾਈ, ਜੇ ਮਿਲਦਾ ਜ਼ਰੂਰ ਦੇਖੋ ਵਧੀਆ, ਹੈ ਨਾ? ਠੀਕ ਹੈ, ਧੰਨਵਾਦ ਬਾਈ। ਸੋ ਦੋਸਤੋ ਆ ਜਾਓ, ਹੁਣ ਮੈਂ ਦੁਬਾਰੇ ਉਧਰਲੀ ਸਾਈਡ ਜਾ ਕੇ ਤੁਹਾਨੂੰ ਦਿਖਾਉਣਾ ਜਿਹੜੇ ਉਧਰਲੇ ਪਾਸੇ ਘੋੜੇ, ਤੇ ਇਧਰਲੇ ਪਾਸਿਓਂ ਆਪਣੇ ਬਾਈ ਹੋਰਾਂ ਦੇ ਸਿੱਧੂ ਸਟੱਡ ਫਾਰਮ ਵਾਲਿਆਂ ਦੇ ਘੋੜੇ ਸ਼ੁਰੂ ਹੋ ਗਏ, ਤੇ ਸਾਰੇ ਇਹਨਾਂ ਕੋਲੇ ਨੁਕਰੇ ਨੇ। ਤੇ ਇੱਕ ਆ ਖੜਾ ਪੰਜਾਬ ਦੇ ਵਿੱਚ, ਤੇ ਉਦੋਂ ਅੱਗੇ ਇਹ ਸਾਰੇ ਸੇਲ ਵਾਲੇ ਜਾਨਵਰ ਨੇ। ਤੇ ਇਹਦੇ ਇਧਰਲੇ ਪਾਸੇ DSS ਰੂਹ ਸਾਦ ਸਟੱਡ ਫਾਰਮ ਵਾਲਿਆਂ ਦੇ ਜਾਨਵਰ ਖੜ੍ਹੇ ਹੈਗੇ। ਅਤੇ ਇੱਦਾਂ ਹੀ ਪੂਰੀ ਮੰਡੀ ਦੇ ਵਿੱਚ ਸੇਲ ਵਾਲੇ ਜਾਨਵਰ ਬਹੁਤ ਆਏ ਹੋਏ ਆ, ਸੇਲ ਵਾਲੇ ਵੀ ਆਏ ਹੋਏ ਆ ਲੋਕਾਂ ਵੱਲੋਂ, ਜਿਹੜੇ ਆਪਦੇ ਸਟਾਲੀਆਂ ਰੱਖੇ ਹੋਏ ਆ ਉਹ ਵੀ ਆਏ ਹੋਏ ਹੈਗੇ। ਇਹਦੇ ਬਾਰੇ ਆਪਾਂ ਬਾਈ ਹੋਰਾਂ ਤੋਂ ਜਾਣਕਾਰੀ ਲੈਂਦੇ ਹਾਂ। ਬਾਈ ਆਉਂਗੇ ਇੱਕ ਵੀਰ ਮੇਰਾ? ਮੈਂ ਤਾਂ ਐਂ ਪਾ ਕਾਰਨ ਪੁੱਛਣਾ ਵੀ ਇਹਦੇ ਗੱਲ 'ਚ ਆਹ ਕਿ ਕੈਂਠਾ ਪਾਇਆ ਹੋਇਆ ਜਾਂ ਕੀ ਹੈ? ਵੈਸੇ ਹੀ ਪਾਇਆ ਹੋਇਆ ਪੰਜਾਬ ਵਾਲੇ ਹਿਸਾਬ 'ਤੇ ਕੈਂਠਾ ਪਾਇਆ, ਇੱਧਰ ਛੋਟੇ ਵਾਲੇ ਹਿਸਾਬ 'ਤੇ ਕੀ ਪਾਇਆ ਹੋਇਆ? ਛੋਟੇ ਵਾਲੇ ਹਿਸਾਬ 'ਤੇ ਵੀ ਕੈਂਠਾ ਹੀ ਹੈ, ਠੀਕ ਹੈ। ਅਤੇ ਇੱਧਰ ਪਵਾਰ ਸਟੱਡ ਫਾਰਮ ਬਸ਼ੇਰਾ ਅਰਜਨ, ਉਮਰ 2 ਸਾਲ, ਅਤੇ ਆਹ ਬਾਈ ਹੋਰਾਂ ਵਾਲੇ ਖੜ੍ਹੇ ਆ, ਸਾਰੇ ਸੀਲ ਪਰਚਾਈ ਵਾਲੇ ਜਾਨਵਰ ਨੇ। ਇੱਧਰ ਕਿੰਗ ਸਟੱਡ ਫਾਰਮ ਵਾਲਿਆਂ ਦਾ ਲੱਗਿਆ ਹੋਇਆ, ਇੱਧਰਲੇ ਪਾਸੇ ਮਲੰਗ, ਅਤੇ ਉੱਧਰ ਪਾਵਰ ਸਟੱਡ ਫਾਰਮ ਬਸ਼ੇਰਾ। ਜਿਹੜਾ ਆਹ ਮਲੰਗ ਖੜਾ ਸਾਣ, ਇਹਦੀ ਆਪਾਂ ਇੱਕ ਲਹਿਦਾ ਵੀਡੀਓ ਬਣਾਈ ਆ, ਉਹ ਤੁਹਾਡੀ ਕਚਹਿਰੀ 'ਚ ਪੇਸ਼ ਕਰਾਂਗੇ ਦੇਖਣ ਦੇ ਲਈ। ਅਤੇ ਇੱਦਾਂ ਹੈ, ਇਹਦੇ ਉੱਪਰ ਦੀ ਘੁੰਮਿਆ ਜਾਂਦਾ, ਗੱਡੀਆਂ ਗੁੱਡੀਆਂ ਹੋਰ ਬਹੁਤ ਆਈਆਂ ਵੀਆਂ ਨੇ, ਦਰਸ਼ਕ ਪੂਰੇ ਫੁੱਲ ਵੱਧ ਚੜ੍ਹ ਕੇ ਆਏ ਵੇ ਆ ਗਏ। ਸਟਾਲੀਅਨ ਆਦਿਲ ਕਾਲੇ ਘੰਟੇ ਦਾ ਬੱਚਾ ਬਾਈ, ਅਤੇ ਆ ਇੱਧਰ ਬਸ਼ੇਰੀ ਖੜੀ ਹੈ ਜੋਤੀ, ਇਹਦੀ ਵੀ ਆਪਾਂ ਵੀਡੀਓ ਬਣਾਈ ਹੈ ਜਿਹੜੀ ਪੁਸ਼ਕਰ ਤੋਂ। ਜ਼ਰੂਰ ਬਾਈ ਜ਼ਰੂਰ, ਗਿਆਨੀ ਜੀ। ਅਤੇ ਜਿਹੜੀ ਪੁਸ਼ਕਰ ਤੋਂ ਦੁੱਧ ਦੰਦ ਦੇ ਵਿੱਚ ਦੂਜੇ ਨੰਬਰ 'ਤੇ ਆਈ ਹੈ, ਕਰਨ ਲੱਗ ਗਏ। ਅਤੇ ਇੱਧਰ ਢਿੱਲੋਂ ਸਟੱਡ ਫਾਰਮ ਵਾਲਿਆਂ ਦਾ,
रौनक मंडी दे विच पूरी फुल लगी हुई है, पूरी फुल रौनक। तो मंडी कहिंदे भी अज ही भरी है। इधरले पासे जसपाल सिंह सन ऑफ जगराज सिंह तरखान वाले दे मलोट वाले जिन्हों जसपाल चाचा भी कहिंदे आ, मान स्टड फार्म CFD। इधर पंडित स्टड फार्म वाले दा राजा घोड़ा पंडित साम लाल दा, ਉਹਦੇ ਵਿਚਾਲਣ ਦੀ ਇੱਕ ਲਾਈਨ ਆ ਗਈ। ਉਹ ਸਾਹਮਣੇ ਤੁਹਾਨੂੰ ਦਿਖਦੀ ਹੋ ਜਿੱਥੋਂ ਆਪਾਂ ਰੱਸੀ ਵਾਲੀ ਦੁਕਾਨ ਕੋਲੋਂ ਵਾਪਸ ਆਏ ਸੀਗੇ, ਤੇ ਉਹਦੇ ਵਿਚਾਲੇ ਆ ਉਰੇ ਇੱਕ ਲਾਈਨ ਆ ਗਈ। ਹੋਰ ਜੀ ਬਾਈ ਸਤਿ ਸ਼੍ਰੀ ਅਕਾਲ। ਤੇ ਇਧਰਲੇ ਪਾਸੇ ਵੀ ਜਾਨਵਰ ਸਾਰੇ ਇਹ ਸੇਲ ਵਾਲੇ ਆ ਗਏ। ਤੇ ਦੇਖੀ ਜਾਓ ਤੁਸੀਂ ਮਿੱਤਰੋ, ਨਿਗਾਹ ਮਾਰੀ ਜਾਓ ਇਲੇ ਪਾਸੇ ਕਾਜਰੀ ਓਪਨ ਫਾਰ ਸਟੱਡ ਪ੍ਰਿੰਸ ਰੋਡ ਦਾ ਬੱਚਾ ਹਨੂੰਮਾਨਗੜ ਲੀਲੀ ਲੀਲੀ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ। ਅਤੇ ਇੱਧਰ ਬਾਈ ਹੋਈ ਸਾਰੇ ਆਪਦੇ ਜਿਵੇਂ ਜਿਵੇਂ ਕੋਈ ਬਾਈ ਨੇ ਸਾਰੇ ਬੈਠੇ ਨੇ ਆਪਦੇ ਜਾਨਵਰਾਂ ਨੂੰ ਲੈ ਕੇ। ਅਤੇ ਇੱਧਰ ਬਾਈ ਘੋੜ ਸਵਾਰੀ ਦੇ ਸ਼ੌਕੀਨ ਵੀ ਭੱਜੇ ਫਿਰਦੇ ਹੈਗੇ ਵਿੱਚ। ਸਿੱਧੂ ਬ੍ਰਦਰ ਸਟੱਡ ਫਾਰਮ। ਅਤੇ ਇਸ ਤਰ੍ਹਾਂ ਦਾ ਮਾਹੌਲ ਆ ਸਾਰੇ ਵੀਰ ਦੇਖ ਲਓ ਮੰਡੀ ਦੇ ਵਿੱਚ। ਅਤੇ ਇਹ ਅੱਜ ਵੀਡੀਓ ਬਣ ਰਹੀ ਹੈ 24 ਤਰੀਕ ਨੂੰ, ਕੱਲ੍ਹ ਨੂੰ ਹੈ 25। ਹੋਰ ਬਾਈ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਬਾਈ। ਬਸ ਬਾਈ ਧੰਨਵਾਦ, ਜਿਉਂਦਾ ਵਸਦਾ ਰਹੇ। ਜਿਉਂਦਾ ਬਣਾਇਓ ਬਣਾਇਓ ਬੇਫਿਕਰ ਜਿਉਂ। ਮੈਂ ਆ ਗਿਆ ਆ ਗਿਆ ਆ ਗਿਆ, ਉੱਥੇ ਹੀ ਆ ਗਿਆ ਤੁਹਾਡੇ ਕੋਲ। ਮੈਂ ਮਾੜੀ ਜਿਹਾ ਵੀਡੀਓ ਪਾ ਕੇ ਇੱਕ ਸਾਡੇ ਵੀਰਾਂ ਨੂੰ ਚਾੜਦਾ ਵੀ ਗੰਗਾ ਨਗਰ ਮੰਡੀ ਦਾ ਹਾਲ ਹੈ। ਆ ਗਿਆ ਆ ਗਿਆ, ਉੱਥੇ ਆ ਗਿਆ। ਬਸ ਧੰਨਵਾਦ, ਜਿਉਂਦਾ ਵਸਦਾ ਰਹੇ। ਲੈ ਵੀ ਤੁਸੀਂ ਦੇਖ ਲਓ, ਇੰਨਾ ਪਿਆਰ ਕਰਨ ਵਾਲੇ ਬੰਦੇ ਹੈ ਨਾ, ਖੁੱਲ੍ਹੇ ਦਿਲ ਵਾਲੇ ਬੰਦੇ। ਇਕੱਲੇ ਘੋੜਾ ਪਾਲ ਕੀ ਹੋ ਸਕਦੇ ਹੈਗੇ ਜਿਹੜੇ ਧੱਕੇ ਨਾਲ ਕਹਿੰਦੇ ਆ ਵੀ ਆਹ ਵੀ ਖਾਲਾ ਆਹ ਵੀ ਖਾਲਾ। ਅਤੇ ਸਾਡੇ ਵੀਰਾਂ ਨੂੰ ਕਿਹਾ ਆਪਾਂ ਵੀਡੀਓ ਅਪਲੋਡ ਕਰ ਦਈਏ, ਸਾਰੇ ਵੀਰਾਂ ਨੂੰ ਦਿਖਾ ਦਈਏ। ਮੰਡੀ ਦੇ ਵਿੱਚ ਰੌਣਕ ਬਹੁਤ ਆ, ਜਿਉਂ ਜਿਉਂ ਦਿਨ ਚੜ੍ਹੀ ਜਾਂਦਾ ਤਿਉਂ ਤਿਉਂ ਜਿਹੜੀ ਰੌਣਕ ਆ ਰਸ਼ ਆ ਉਹ ਵਧੀ ਜਾਂਦਾ। ਅਤੇ ਜਾਨਵਰ ਵੀ ਬਹੁਤ ਆਇਆ, ਅਤੇ ਪਿਛਲੇ ਸਾਲ ਦੇ ਮੁਕਾਬਲੇ ਇੱਥੇ ਜਾਨਵਰ ਵੱਧ ਨੇ, ਇਸ ਵਾਰ ਡਬਲ ਭਰੀ ਹੈ। ਇੱਧਰ ਬਾਈ ਹੋਰਾਂ ਦਾ ਸਟਾਲੀਅਨ ਰਫਤਾਰ, ਜਿਹਦੀ ਆਪਾਂ ਇੱਕ ਸਪੈਸ਼ਲ ਵੀਡੀਓ ਵੀ ਤੁਹਾਡੇ ਅੱਗੇ ਪੇਸ਼ ਕਰਾਂਗੇ ਬਾਈ। ਸਤਿ ਸ਼੍ਰੀ ਅਕਾਲ। ਇਹ ਮੈਂ ਸਾਰੀ ਮੰਡੀ ਦਾ ਹਾਲ ਦਿਖਾ ਰਿਹਾ ਆਪਣੇ ਲੋਕਾਂ ਨੂੰ, ਪਹਿਲੀ ਵੀਡੀਓ ਚੜ੍ਹ ਕੇ। ਅਤੇ ਬਹੁਤ ਵਧੀਆ ਬਾਈ ਦੋਸਤੋ। ਅਤੇ ਇੱਧਰ ਇੱਦਾਂ ਜਾਨਵਰ ਨਮਸਤੇ ਲਾਏ ਹੋਏ ਖੜ੍ਹੇ ਹੈਗੇ, ਖੁਰਨੀਆਂ ਬਣਾਈਆਂ ਵੀਆਂ ਨੇ, ਵੱਡੇ ਵੱਡੇ ਟੈਂਟ। ਹੋਰ ਬਾਈ ਜੀ ਚੜ੍ਹਦੀ ਕਲਾ। ਅਤੇ ਇੱਧਰ ਸਾਡੇ ਬਾਈ ਘੋੜ ਸਵਾਰੀ ਦੇ ਸ਼ੌਕੀਨ, ਅਤੇ ਮੰਡੀ ਦੇ ਵਿੱਚ ਆਪਦੇ ਹੁਨਰ ਦਾ ਜਲਵਾ ਦਿਖਾਉਂਦੇ ਫਿਰਦੇ ਨੇ ਸਾਡੇ ਵੀਰ। ਇੱਧਰ ਬਾਈ ਹੋਰੀ ਸਰਾਂ ਸਟੱਡ ਫਾਰਮ ਵਾਲੇ ਬਾਈ, ਖੁਰਨੀ ਬਹੁਤ ਕਾਇਮ ਆ ਯਾਰ। ਇਹ ਪਿੰਡ ਸਤੀਰ ਵਾਲਾ ਸੋਡਾ ਬਾਈ, ਸਰਾਂ ਸਟੱਡ ਫਾਰਮ ਵਾਲਾ ਦਾ ਖੁਰਨੀ ਬਣਾਈ ਕਿੱਥੋਂ ਹੈ? ਰੁੜਕੇ ਤੋਂ, ਰੁੜਕੇ ਵਾਲੀ ਕੱਢਦੇ ਚਿੱਬ, ਉੱਧਰੋਂ ਗੈਰੀ ਸੰਧੂ ਕੱਢੀ ਜਾਂਦਾ, ਉੱਧਰੋਂ ਇਹ ਖੁਰਨੀ ਵਾਲੇ ਕੱਢੀ ਜਾਂਦੇ। ਮੰਡੀ ਦਾ ਦ੍ਰਿਸ਼ ਹੈ ਸਾਰਾ, ਤੁਸੀਂ ਜੋ ਵੀ ਦੇਖ ਰਹੇ ਹੋਗੇ। ਤੇ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਰੌਣਕ ਆ, ਜਿਹੜਾ ਮੈਂ ਤੁਹਾਨੂੰ ਇਹ ਤੁਰ ਕੇ ਦਿਖਾਇਆ, ਇਹ ਤੁਸੀਂ ਐਂ ਲਾ ਲਓ ਵੀ ਤੀਜਾ ਹਿੱਸਾ ਮੈਂ ਤੁਹਾਨੂੰ ਤੁਰ ਕੇ ਦਿਖਾਇਆ, ਅਤੇ ਇੱਦੋਂ ਚਾਰ ਹਿੱਸੇ ਹੋਰ ਪਏ ਨੇ ਜੇਕਰ ਤੁਸੀਂ ਤੁਰ ਕੇ ਮੰਡੀ ਦਾ ਦ੍ਰਿਸ਼ ਦੇਖਣਾ। ਇਹ ਮੈਂ ਤੁਹਾਨੂੰ ਮੋਟਾ ਮੋਟਾ ਜਿਵੇਂ ਕਹਿੰਦੇ ਵੀ ਆਪਾਂ ਪਿੰਡ ਦੀਆਂ ਮੇਨ ਗਲੀਆਂ ਦੇ ਵਿੱਚ ਦਿਖਾਇਆ, ਜਿਹੜੀਆਂ ਭੀੜੀਆਂ ਵਿਹੀਆਂ ਹੁੰਦੀਆਂ ਨੇ ਉਹ ਆਪਾਂ ਤੁਹਾਨੂੰ ਦਿਖਾਈਆਂ ਨਹੀਂ। ਇੱਧਰ ਮਾਝਾ ਸਟੱਡ ਫਾਰਮ ਸ੍ਰੀ ਗੰਗਾ ਨਗਰ, ਅਤੇ ਉਹ ਦਿਖਾਇਆ ਭੀੜੀਆਂ ਵੀ ਜਾਣੀ ਹਜੇ ਤੁਹਾਨੂੰ ਆਪਾਂ ਦਿਖਾਈਆਂ। ਉਹ ਤੁਹਾਨੂੰ ਜੇ ਤੁਸੀਂ ਚਾਹੁੰਦੇ ਹੋ ਦੇਖਣੀਆਂ ਤਾਂ ਤੁਸੀਂ ਇੱਥੇ ਗੰਗਾ ਨਗਰ ਮੰਡੀ ਦੇ ਵਿੱਚ ਆਓ। ਇਹ 27-28 ਤਰੀਕ ਤੱਕ ਚੱਲਣੀਆਂ, ਅਤੇ ਬਹੁਤ ਹੀ ਜ਼ਿਆਦਾ ਵਧੀਆ ਮੰਡੀ ਭਰੀ ਹੋਈ ਹੈ। ਅਤੇ ਆਪਾਂ ਉਰੇ ਆ ਗਏ ਬਾਈ ਤਰਸੇਮ ਵਾਲੇ ਟਿਕਾਣੇ 'ਤੇ, ਹੁਣ ਆਪਾਂ ਵੀਡੀਓ ਕਰਨ ਲੱਗਿਆ ਐਂਡ। ਅਤੇ ਠੀਕ ਹੈ ਮਿੱਤਰੋ, ਸਤਿ ਸ਼੍ਰੀ ਅਕਾਲ।